ਅੱਜ ਸਿਵਲ ਹਸਪਤਾਲ ਹੁਸ਼ਿਆਰਪੁਰ ਵਿਖੇ ਕੈਬਨਿਟ ਮੰਤਰੀ ਸੁੰਦਰ ਸ਼ਾਮ ਅਰੋੜਾ ਵੱਲੋਂ ਨਵੇਂ ਆਈਸੋਲੇਟਡ ਵਾਰਡ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਤੇ ਡਿਪਟੀ ਕਮਿਸ਼ਨਰ ਸ਼੍ਰੀਮਤੀ ਅਪਨੀਤ ਰਿਆਤ, ਐਸਟੀਐਮ ਅਮਿਤ ਮਹਾਜਨ, ਸਿਵਲ ਸਰਜਨ ਡਾਕਟਰ ਜਸਵੀਰ ਸਿੰਘ ਸਮੇਤ ਹਸਪਤਾਲ ਦੇ ਹੋਰ ਵੀ ਸੀਨੀਅਰ ਅਧਿਕਾਰੀ ਮੌਜੂਦ ਸਨ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕੈਬਨਿਟ ਮੰਤਰੀ ਸੁੰਦਰ ਸ਼ਾਮ ਅਰੋੜਾ ਦਾ ਕਹਿਣਾ ਹੈ ਕਿ ਇਸ ਤੇ 50 ਲੱਖ ਦੇ ਕਰੀਬ ਲਾਗਤ ਆਈ ਹੈ। करोना दे जिहड़ी है एक तरह विजय पाई सी, जिहड़ा साडा फतेह मिशन सी उहदे च असीं सक्सैसफुल होए सी। अज तुसीं देख रहे हो कि एक गवर्नमेंट होस्पिटल दे अंदर जिहड़ा साडा डिस्ट्रिक्ट दा सिविल होस्पिटल है, गवर्नमेंट होस्पिटल है, उहदे अंदर अज लगदा नहीं देख के कि ये प्राइवेट होस्पिटल च खड़े हैं जां सरकारी होस्पिटल च खड़े हैं। किन्नी ऑक्सीजन सुविधा बहुत ही अच्छियां मशीनां दे नाल दित्ती जा रही, किन्नी सफाई है, किन्ने टॉयलेट बाथरूम अच्छे ने, हर बैड ते किट रखी हुई है, सारा नाल ऑक्सीजन का प्रबंध है। ये लैवल 2 तक 50 बैड का ये खास करके करोना वास्ते बनाया गया। लागत हूँ तो जी कि अच्छा ये 50 लाख रुपया लगा जी, 50 बैड का। 50 बैड एक ਹੁਸ਼ਿਆਰਪੁਰ ਦੀ ਬੜੀ ਪੁਰਾਣੀ ਡਿਮਾਂਡ ਸੀਗੀ ਜਿਹੜਾ ਫਲਾਈਓਵਰ ਤੁਸੀਂ ਪਾਸ ਕਰਵਾਇਆ, ਪਰ ਹੁਣ ਉਹਦਾ ਲਗਾਤਾਰ ਇਸ਼ਤਿਹਾਰ ਲਾ ਕੇ ਵਿਰੋਧ ਕਰਦੇ ਪਏ, ਕਹਿੰਦੇ ਨਹੀਂ ਬਣਨਾ ਚਾਹੀਦਾ, ਉਹਦੇ ਬਾਰੇ ਸਰ ਲੋਕਾਂ ਇਹ ਤਾਂ ਬੀਜੇਪੀ ਦਾ ਜੇ ਵਿਰੋਧ ਇਹ ਬੀਜੇਪੀ ਸਟੈਂਡ ਕਰ ਰਹੀ ਹੈ, ਅਗਰ ਉਹ ਰੋਕਣਾ ਚਾਹੁੰਦੇ ਆ ਤਾਂ ਸੋਮ ਪ੍ਰਕਾਸ਼ ਜੀ ਨੂੰ ਕਹਿਣ ਲਿਖ ਕੇ ਲਿਜਾਣ, ਉੱਪਰ ਮਨਾ ਕਰ ਦੇਣ, ਸਾਡਾ ਤਾਂ 50-50 ਸ਼ੇਅਰ ਹੈ ਨਾ, ਉੱਪਰੋਂ ਮਨਾ ਕਰ ਦੇਣ, ਆਪਣੇ ਆਪ ਰੁਕ ਜਾਏਗਾ। ਜੇ ਅਸੀਂ ਨਾ ਕਰਾਉਂਦੇ ਅੱਜ ਤੱਕ ਕਿਸੇ ਨੇ ਹੋਇਆ ਨਹੀਂ ਸੀ, ਜੇ ਅਸੀਂ ਨਾ ਕਰਾਉਂਦੇ ਤਾਂ ਇਹਨਾਂ ਨੇ ਕਹਿਣੇ ਅਸੀਂ ਡਿਵੈਲਪਮੈਂਟ ਨਹੀਂ ਕਰ ਰਹੇ। ਅੱਜ ਪੰਜਾਬ ਸਰਕਾਰ ਡਿਵੈਲਪਮੈਂਟ ਕਰ ਰਹੀ ਹੈ ਅਤੇ ਇਹ ਉਹਨੂੰ ਰੋਕਣ ਦੀ ਇੱਦਾਂ ਨਹੀਂ, ਅਸੀਂ ਤਾਂ ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ, ਆਪਾਂ ਸ਼ਹਿਰ ਵਾਸੀਆਂ ਦੇ ਨਾਲ, ਅਗਰ ਸ਼ਹਿਰ ਵਾਸੀਆਂ ਨੂੰ ਨਹੀਂ ਚਾਹੀਦਾ ਮੈਂ ਉਹਨਾਂ ਦੇ ਨਾਲ ਖੜਾ। ਸ਼ੁਰੂ ਹੋ ਰਹੇ ਆ, ਇਹ ਜਿਹੜਾ ਤੁਸੀਂ ਹਸਪੀਟਲ ਦੇਖ ਰਹੇ ਹੋ ਇਹ ਮੈਡੀਕਲ ਕਾਲਜ ਦੇ ਥੋੜ੍ਹੇ ਦਿਨਾਂ ਬਾਅਦ CM ਸਾਹਿਬ ਆਉਣਗੇ, ਇਹ ਮੈਡੀਕਲ ਕਾਲਜ ਦੀ ਸ਼ੇਪ ਲੈ ਲਏਗਾ, ਇਹਨੂੰ 300 ਬੈੱਡ ਦਾ ਹਸਪੀਟਲ ਕੀਤਾ ਜਾਏਗਾ, ਪਲੱਸ ਜਿਹੜਾ ਸਾਰਾ ਬਣਾਇਆ ਜਾਏਗਾ। ਜਨਵਰੀ ਤੱਕ ਮੈਂ ਉਮੀਦ ਕਰਦਾ ਕਿ ਨਵੇਂ ਸਾਲ 'ਚ ਮਾਨਯੋਗ ਮੁੱਖ ਮੰਤਰੀ ਕੈਂਸਰ ਹਸਪੀਟਲ ਦਾ ਨੀਂਹ ਪੱਥਰ ਰੱਖਣਗੇ। 7 ਸਾਲ 'ਚ 3 ਵਾਰੀ ਨੀਂਹ ਪੱਥਰ ਰੱਖੋਗੇ ਕਿਹਦਾ ਜੀ? ਕੈਂਸਰ ਹਸਪੀਟਲ ਨਹੀਂ, ਕੈਂਸਰ ਹਸਪੀਟਲ ਦੀ ਮੈਂ ਮੈਡੀਕਲ ਕਾਲਜ ਦੀ ਗੱਲ ਕਰਦਾ, ਮੈਂ ਮੈਡੀਕਲ ਕਾਲਜ ਦੀ ਗੱਲ, ਜਿਹੜਾ ਕੈਂਸਰ ਹਸਪੀਟਲ ਹੈ ਹੁਣ ਇਹਦੇ ਹਿਸਾਬ ਨਾਲ ਡਿਜ਼ਾਈਨ ਹੋ ਰਿਹਾ ਨਾ, ਕੈਂਸਰ ਹਸਪੀਟਲ ਵੀ ਬਣੇਗਾ, ਉਹਦੇ ਪੈਸੇ ਵੀ ਆ ਚੁੱਕੇ ਆ। ਇਹ ਹੁਣ ਇਹਦੇ ਕਿਉਂਕਿ ਇਹਦੇ 'ਚ ਮੈਡੀਕਲ ਕਾਲਜ ਵੀ ਬਣ ਰਿਹਾ, ਉਹਨੂੰ 300 ਬੈੱਡ ਦਾ ਕਰ ਰਿਹਾ, ਉਹਦੀ ਇੱਕ ਫਲੋਰ ਜਿਹੜੀ ਕੈਂਸਰ ਦੀ ਉਹਨੂੰ ਸੈਪਰੇਟ ਕਰ ਰਿਹਾ, ਉਹਦੀ ਡਿਜ਼ਾਈਨਿੰਗ ਹੋ ਰਹੀ, ਪੈਸੇ ਆ ਚੁੱਕੇ, ਕੋਈ ਪ੍ਰੋਬਲਮ ਨਹੀਂ।